दोस्तों यू वुड स्ट्रांगली अग्री विद मी कि आजकल पर्यावरण यानी कि एनवायरनमेंट तो रिलेटेड बहुत सारी प्रॉब्लम्स चल रही हैं, एयर पोल्यूशन, लैंड पोल्यूशन, वाटर पोल्यूशन, बहुत सारे पोल्यूशन फैलते जा रहे हैं जिसकी वजह नाल साड़ी सेहत भी बिगड़ती जा रही है। लेकिन ईको सिक संस्था नाम की एक संस्था ने ना अवेयरनैस फैलाने के लिए एक सुरीला जहा उपराला किया। उन्होंने एक ऐसा गीत बनाया जिस दे नाल सोसायटी के अवेयरनैस स्प्रैड कर रहे हैं। आओ फिर आप भी सुनते हैं कि है ये गीत। ਡਾਡਾ ਮੁੱਲ ਚੁਕਾਉਣਾ ਤੈਨੂੰ ਪੈ ਜਾਊਗਾ, ਤੂੰ ਕੁਦਰਤ ਦੇ ਨਾਲ ਛੇੜਖਾਨੀਆਂ ਕਰਨਾ ਬੰਦਿਆ, ਪਾਣੀ ਗੰਦਲੇ ਹਵਾ ਵੀ ਦੂਸ਼ਿਤ ਹੋ ਗਈ ਏ, ਦਿਸਦੀ ਨਹੀਂ ਹਰਿਆਲੀ ਕਿਧਰੇ ਖੋ ਗਈ ਏ, ਕੀ ਕਰਦੇ ਮਾਇਆ ਨੂੰ ਪਾਉਣੇ ਲਈ, ਪਤਾ ਨਹੀਂ ਕਿਉਂ ਦੁਨੀਆ ਮਤਲਬੀ ਹੋ ਗਈ ਏ, ਲੱਖ ਮਨਾ ਲਈ ਜਸ਼ਨ ਤੂੰ ਆਪਣੀਆਂ ਜਿੱਤਾਂ ਦੇ, ਪਰ ਲਾਹੌਰੀਆ ਕਹੇ ਤੂੰ ਜਿੱਤ ਕੇ ਇੱਕ ਦਿਨ ਹਰਨਾ ਬੰਦਿਆ, ਡਾਡਾ ਮੁੱਲ ਚੁਕਾਉਣਾ ਤੈਨੂੰ ਪੈ ਜਾਊਗਾ, ਤੂੰ ਕੁਦਰਤ ਦੇ ਨਾਲ ਛੇੜਖਾਨੀਆਂ ਕਰਨਾ ਬੰਦਿਆ। 14 ਮਾਰਚ ਨੂੰ ਜਿਹੜਾ ਸਿੱਖ ਵਾਤਾਵਰਨ ਦਿਵਸ ਦੁਨੀਆ ਦੇ 20 ਮੁਲਕਾਂ ਦੇ ਵਿੱਚ ਮਨਾਇਆ ਜਾ ਰਿਹਾ, ਉਹਦੇ ਲਈ ਈਕੋ ਸਿੱਖ ਸੰਸਥਾ ਵੱਲੋਂ ਅਤੇ ਸਾਡੇ ਵਲੰਟੀਅਰਸ ਵੱਲੋਂ ਇੱਕ ਕੁਦਰਤ ਦੇ ਨਾਂ 'ਤੇ ਇੱਕ ਗੀਤ ਪੇਸ਼ ਕੀਤਾ ਗਿਆ ਜਿਹਦੇ ਵਿੱਚ ਪੰਜਾਬ ਅਤੇ ਦੁਨੀਆ ਦੀਆਂ ਜਿਹੜੀਆਂ ਇਹ ਚੱਲ ਰਹੀਆਂ ਵਾਤਾਵਰਨ ਪ੍ਰਤੀ ਜਿਹੜੀ ਮਨੁੱਖਤਾ ਦਾ ਜਿਹੜਾ ਵਰਤਾਰਾ ਚੱਲ ਰਿਹਾ ਕਿ ਹਵਾ ਬਹੁਤ ਦੂਸ਼ਿਤ ਹੈ, ਪਾਣੀ ਡੂੰਘੇ ਅਤੇ ਗੰਦਲੇ ਵੀ ਹੋ ਗਏ ਨੇ, ਅਤੇ ਸਾਡੇ ਅੰਨ ਪਾਣੀ ਸਾਰੇ ਵਿੱਚ ਬਹੁਤ ਜ਼ਿਆਦਾ ਪੋਲਿਊਸ਼ਨ ਹੈ, ਅਤੇ ਇੱਥੇ ਤੱਕ ਕਿ ਚਿੜੀਆਂ ਅਤੇ ਮਾਂ ਦੇ ਦੁੱਧ ਦੇ ਵਿੱਚ, ਚਿੜੀਆਂ ਦੇ ਆਂਡਿਆਂ ਵਿੱਚ ਇਹ ਸਾਰੀ ਪ੍ਰਦੂਸ਼ਣ ਪਾਈ ਜਾ ਰਹੀ। ਸਰ, ਚੰਗੀ ਗਾਇਕੀ ਦੇ ਨਾਲ ਨਾਲ ਇੱਕ ਚੰਗਾ ਮੈਸੇਜ ਵੀ ਹੈ ਦੁਨੀਆ ਲਈ ਕਿ ਆਪਾਂ ਕੁਦਰਤ ਦੀ ਕਿੱਦਾਂ ਸੰਭਾਲ ਕਰ ਸਕਦੇ ਹਾਂ। ਆਪਾਂ ਬਹੁਤ ਗਲਤ ਚੱਲ ਰਹੇ ਹਾਂ, ਰੁੱਖ ਕੱਟੇ ਜਾ ਰਹੇ ਆ, ਪਾਣੀ ਗੰਦਲੇ ਹੋ ਰਿਹਾ ਆਪਣੀਆਂ ਗਲਤੀਆਂ ਕਰਕੇ, ਅਤੇ ਕੋਸ਼ਿਸ਼ ਇਹੀ ਹੈ ਸੌਂਗ ਰਾਹੀਂ ਕਿ ਆਪਾਂ ਚੰਗਾ ਮੈਸੇਜ ਦੇ ਸਕੀਏ, ਚੰਗਾ ਲਿਖ ਸਕੀਏ, ਚੰਗਾ ਗਾ ਸਕੀਏ।